ਅੱਛਾ ਲੇਟ ਹੋ ਗਏ ਅਲੀ ਆ ਕਿਹੜਾ ਲਵਾ ਯਾਰ ਤੂੰ ਤੂੰ ਵੀ ਚੱਲਣ ਦੇ ਵੈਸੇ ਹੀ ਆਸਾ ਕਰ ਦੇ ਬੰਦਾ ਨਾਲ ਗੇੜਿਆ ਰੱਖਦਾ ਤੂੰ ਅਲੀ ਆ ਬੰਦਾ ਨਾਲ ਗੇੜਿਆ ਰੱਖਦਾ ਜਿਹੜਾ ਲਾਉਣਾ ਹਾਂ ਅਲੀ ਇੱਥੇ ਆ ਕੀ ਕਰ ਤਿਲਕ ਚਾਸ ਨਾ ਇਹਦਾ ਤਿਲਕ ਸਾਫ ਹਾਂ ਪਤੀ ਸਾਫ ਨਹੀਂ ਵੈਸੇ ਉਹ ਜਿਹੜਾ ਨਾ ਮੈਂ ਹੱਥ ਤਾਂ ਹੋ ਜਾਂਦਾ ਹੱਥ ਨਾਲ ਵੀ ਤਾਂ ਆ ਯਾਰ ਨਹੀਂ ਪਰਲੀ ਸਾਈਡ ਤੇ ਹਾਂ ਸਿੱਧੇ ਇਹ ਤੂੰ ਮੈਂ ਗੱਲੇ ਨਹੀਂ ਮੈਂ ਨਹੀਂ ਲਾਉਣਾ ਯਾਰ ਮੇਰਾ ਬਈ ਟੈਨਸ਼ਨ ਕੋ ਲੈ ਗਿਆ ਅੱਗੇ ਨਾ ਭੰਗ ਨਹੀਂ ਯਾਰ ਆਲਫਾ ਗੇੜਾ ਲਾਉਣਾ ਪੈ ਜਾਂਦਾ ਇਹਦੇ ਨਾਲ ਜ਼ੋਰ ਲਾ ਦਿੱਤੇ जोर लाए रखकर तिलक जाता ना बड़ा जोर नहीं ना ਹੁਣ ਭਾਵੇਂ ਬੈਲਟ ਚਲਾ ਲੈ ਪਰ ਨਗ ਪੀਆ ਤਾਂ ਮੈਂ ਪੀ ਲੈਣਾ चलो बस 2 मिनट चला मेरा
ਪੰਜਾਬ ਨਾਲ ਕੁਛ ਨਹੀਂ ਆਏਗਾ ਬਿਨਾਂ ਤਕਲਫ ਹੀ ਆ। ਜਿਹੜਾ ਪਿਛਲਾ ਪਿੰਡ ਖਾਣਾ ਬਣਾ ਲੈਣੇ ਯਾਰ ਟਾਈਮ ਨਾਲ ਨਾ ਯਾਰ ਕਿਉਂ ਤਕੱਲਾ ਨਹੀਂ ਨਹੀਂ ਯਾਰ ਬਿਨਾਂ ਤਕਲਫ ਭਾਈ ਹੋ ਯਾਰ ਤੇਰੀ ਮੁਹੱਬਤ ਹੈ ਤੂੰ ਚਲਾ ਨਹੀਂ ਸਕਦਾ ਇੰਨਾ ਪੁਰਾਣਾ ਪਿਆ ਇਹ ਸਰ ਹੁੰਦੀ ਖਿਦਮਤ ਬਸ ਚੱਲ ਕੇ ਆਇਆ ਸਾਡੀ ਰਿਸਪੈਕਟ ਕੀਤੀ ਨਹੀਂ ਯਾਰ